वाहिगुरु जी का खालसा, वाहिगुरु जी की फतेह। अज आप पहुंचे हाँ बड़ा घल्लूघारा यादगार, जो कि बहुत सोहना बिल्डिंग बनाई हुई है, तो सिख इतिहास बारे सारा कुछ दसाया गया। एडिटोरियम जिते कि फिल्म के द्वारा दसाया जाता अंदर, तो स्मारक खंडा खालसे का निशान, टाइम थोड़ा करके अज वीडियो थोड़ी लेट ही शुरू की है घूम फिर के बाद चो, तो जो इतिहास बारे जी जानकारी दी गई है जो इतने लिखा आया तीन भाषावें लिखा, हिंदी विच इंग्लिश तो पंजाबी विच, तो ये अंदर यादगारी मीनार व्याख्या केंद्र तो सभा भवन बने, तो बहुत सोहनी बिल्डिंग बनी है। तो इतने के जी लिखे है ना बड़ा घल्लूघारा, ये बड़ी पढ़न योग गल आज नहीं है। सिख इतिहास में 6 फरवरी 1762 में एक भयानक कतलेआम वापरिया जिसनों बड़ा घल्लूघारा कहा जाता है। यह कतलेआम अहमद शाह अब्दाली द्वारा सिखा उत्ते मिथ के किए हमले कारण होया सी। जनवरी विच पानीपत की लड़ाई तो बाद अहमद शाह काबुल परत आया सी, परंतु जल्दी ही पंजाब विच उसके बहुत सारे फौजदार खालसे द्वारा गद्दियों उतार दिते गए सन। लाहौर ता अफगान गवर्नर शहर तो बाहर नहीं जा सकया। तहमास खान जो 1760 विच पहाड़ियां राही जम्मू तो सरहंद गया सी ने बाद विच लिखा कि सतलुज तो सिंध तक वड्डे वड्डे इलाके सिखां दे कब्जे विच सन। इन्हां दीआं रियासतां दा विस्तार अहमद शाह अब्दाली कारण होया। 1761 दी दिवाली मनाउण लई खालसे वड्डी गिणती विच अमृतसर आए। 27 अक्तूबर नूं उन्हां ने अहमद शाह अब्दाली दे सारे समर्थकां खिलाफ़ कारवाई करन लई मता पास कीता। निरंजनिया दा गुरु अकील दास जो जंडियाले विखे सी अमृतसर दे सब तो नेड़े सी, यह खालसे का विरोधी सी। जदों उसनू मते बारे पता लग्या तां उसने अहमद शाह तो मदद मंगी जो पहला एक वड्डी फौज नाल लाहौर वल वध रहा सी। इस दौरान खालसे ने जंडियाले नू घेरिया होया सी, ने घेराबंदी चुक ली अते अपने परिवारां नाल सतलुज दरिया पार करके मालवे चला गया। जाने कि खालसा जिन्हें पहले जंडियाले नूं घेरिया होया सी ने उन घेराबंदी उत्थों चक ली अते अपने परिवारां नाल सतलुज दरिया पार करके मालवे चला गया। मलेरकोटला दे मुखी भीखण खान ने सरहंद दे अफगान गवर्नर जैन खान नूं सूचित किया कि वड्डी सिख वड्डी गिणती विच पिंड कुप नेड़े इकट्ठे हो रहे हैं। जैन खान ने अहमद शाह नूं सूचित किया, 3 फरवरी 1762 नूं लाहौर तो रवाना होया अते 5 फरवरी नूं पिंड कुप विखे पहुंचया। अहमद शाह द्वारा किए आदेश मुताबक जैन खान अते भीखण खान खालसे उपर हमला करने लई तैयार सन। दुश्मनां दी अचानक मौजूदगी तो खालसे हैरान होए। अपनी रणनीति बनाउण लई उन्हां ने एक सभा बुलाई। एक विचार यह सी कि अंतिम श्वास तक लड़ाई लड़ी जाए, अते दूसरा विचार औरतां ते बच्चों द्वारे मजबूत घेराबंदी करके अगे वधना सी। जस्सा सिंह आलूवाली अते चढ़त सिंह शुकर चक्किया ने मुख सैना की अगवाई की, सुरक्षा अधीन गैर लड़ाकियों अगे वधन के निर्देश दिते। जदों खालसे ने 10 किलोमीटर पैंडा तय कर लिया तो अहमद शाह अब्दाली ने एक घेराबंदी तोड़ दी। थोड़े समय में ही वड्डी गिणती में सिख मारे गए।
ਜਿਨ੍ਹਾਂ ਵਿੱਚ ਜ਼ਿਆਦਾਤਰ ਔਰਤਾਂ ਦੇ ਬੱਚੇ ਸ਼ਾਮਲ ਸਨ। ਸਿੱਖ ਪਿੰਡ ਪਿੰਡ ਜਾ ਕੇ ਦੁਸ਼ਮਣਾਂ ਨਾਲ ਲੜਦੇ ਰਹੇ। ਕੁਤਬਾ ਬਾਹਮਣੀ ਪਿੰਡ ਭੀਖਣ ਖਾਨ ਦੀ ਰਿਆਸਤ ਵਿੱਚ ਪੈਂਦਾ ਸੀ। ਜਦੋਂ ਸਿੱਖ ਇਸ ਪਿੰਡ ਵਿੱਚ ਦਾਖਲ ਹੋਏ ਤਾਂ ਉਹਨਾਂ 'ਤੇ ਲੋਕਾਂ ਨੇ ਹਮਲਾ ਕਰ ਦਿੱਤਾ ਅਤੇ ਸਿੱਖਾਂ ਨੂੰ ਅੱਗੇ ਵਧਣਾ ਪਿਆ। ਹੁਣ ਤੱਕ ਉਹ ਥੱਕ ਚੁੱਕੇ ਸਨ ਅਤੇ ਪਿਆਸੇ ਸਨ। ਪਿੰਡ ਦੇ ਨੇੜੇ ਉਹਨਾਂ ਨੇ ਇੱਕ ਤਲਾਅ ਤੋਂ ਪਾਣੀ ਪੀਤਾ। ਇਹ ਇਤਿਹਾਸਕਾਰ ਰਤਨ ਸਿੰਘ ਭੰਗੂ ਦਾ ਕਹਿਣਾ ਹੈ ਕਿ ਅਫਗਾਨਾਂ ਨੇ ਵੀ ਉਸੇ ਸਮੇਂ ਉਸੇ ਤਲਾਅ ਤੋਂ ਪਾਣੀ ਪੀਤਾ ਸੀ। ਇਸ ਤੋਂ ਬਾਅਦ ਉਹਨਾਂ ਦਰਮਿਆਨ ਕੋਈ ਲੜਾਈ ਨਹੀਂ ਹੋਈ ਅਤੇ ਖਾਲਸਾ ਬਰਨਾਲੇ ਵੱਲ ਚਲਾ ਗਿਆ, ਜਿਹੜਾ ਕਿ ਪਟਿਆਲਾ ਰਿਆਸਤ ਦੇ ਬਾਨੀ ਰਾਜਾ ਆਲਾ ਸਿੰਘ ਦੀ ਰਿਆਸਤ ਵਿੱਚ ਪੈਂਦਾ ਸੀ। ਤਹਿਮਾਸ ਖਾਨ ਜੋ ਕਿ ਜੈਨ ਖਾਨ ਦੇ ਕਰਮਚਾਰੀ ਵਜੋਂ ਯੁੱਧ ਲੜ ਰਿਹਾ ਸੀ ਅਤੇ ਬਾਅਦ ਵਿੱਚ ਦੱਸਿਆ ਕਿ ਤਕਰੀਬਨ 25,000 ਸਿੱਖ ਔਰਤਾਂ ਦੇ ਬੱਚਿਆਂ ਸਮੇਤ ਇੱਕ ਦਿਨ ਵਿੱਚ ਮਾਰੇ ਗਏ ਸਨ। ਰਤਨ ਸਿੰਘ ਭੰਗੂ ਨੇ 30,000 ਜਾਨਾਂ ਦੇ ਨੁਕਸਾਨ ਦਾ ਜ਼ਿਕਰ ਕੀਤਾ ਹੈ, ਪਰੰਤੂ ਖਾਲਸੇ ਦੇ ਜਜ਼ਬੇ ਨੂੰ ਖਤਮ ਨਹੀਂ ਕੀਤਾ ਜਾ ਸਕਿਆ। ਇਸ ਮਹਾਨ ਘੱਲੂਘਾਰੇ ਤੋਂ 3 ਸਾਲ ਅਤੇ 3 ਮਹੀਨੇ ਦੇ ਅੰਦਰ ਸਿੱਖਾਂ ਨੇ 1765 ਵਿੱਚ ਲਾਹੌਰ ਵਿਖੇ ਇੱਕ ਸਿੱਕਾ ਚਲਾ ਕੇ ਆਪਣੀ ਪ੍ਰਭਸੱਤਾ ਦਾ ਘੋਸ਼ਣਾ ਕੀਤੀ। ਮਤਲਬ ਇਸ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਵੀ, ਮਤਲਬ 35,000 ਸ਼ਹੀਦੀਆਂ ਤੋਂ ਬਾਅਦ ਵੀ 3 ਸਾਲ 3 ਮਹੀਨਿਆਂ ਦੇ ਅੰਦਰ ਸਿੱਖਾਂ ਨੇ ਇੱਕ ਆਪਣਾ ਸਿੱਕਾ ਚਲਾ ਦਿੱਤਾ। ਇਹ ਜੋ ਲਿਖਿਆ ਹੋਇਆ ਇਤਿਹਾਸ 'ਤੇ, ਬਾਕੀ ਤੁਸੀਂ ਜਾਣੀ ਜਾਣਾ, ਪਤਾ ਹੀ ਹੈ ਸਭ ਨੂੰ। ਅਤੇ ਇੱਕ ਉੱਪਰ ਹੀੜਾ ਬਣਿਆ ਹੋਇਆ ਸਥਾਨ ਇਹ, ਅਤੇ ਵਧੀਆ ਬਣਿਆ ਹੋਇਆ। ਸਮਾਂ ਹੈ ਸਵੇਰੇ 8 ਤੋਂ 5 ਵਜੇ ਤੱਕ, ਅਸੀਂ ਲੇਟ ਹੋ ਗਏ ਕਿ 5 ਵੱਜ ਚੁੱਕੇ ਸੀ ਜਦੋਂ ਅਸੀਂ ਪਹੁੰਚੇ ਇੱਥੇ, ਇਸ ਕਰਕੇ ਅਸੀਂ ਵੀ ਜਲਦੀ ਜਲਦੀ ਬਾਹਰ ਆ ਰਹੇ ਹਾਂ। ਅਤੇ ਜ਼ਰੂਰ ਦੇਖਣੀ ਚਾਹੀਦੀਆਂ ਇਹੋ ਜਿਹੀਆਂ ਜਗ੍ਹਾ, ਇਹੋ ਜਿਹੇ ਇਤਿਹਾਸ ਬਾਰੇ ਜਿੱਥੋਂ ਆਪਾਂ ਨੂੰ ਪਤਾ ਲੱਗਦਾ। ਅਤੇ ਬਾਹਰ ਬੰਦੇ ਇੰਤਜ਼ਾਰ ਕਰਦੇ ਆ ਮੇਰਾ, ਅਤੇ ਮੈਂ ਵੀ ਜਾ ਰਿਹਾ। ਇਹ ਲੁਧਿਆਣੇ ਤੋਂ ਤਕਰੀਬਨ ਆਪਣਾ 40 ਕਿਲੋਮੀਟਰ ਹੋਊ ਤਕਰੀਬਨ। ਟੂਰਿਸਟ ਇਨਫੋਰਮੇਸ਼ਨ ਸੈਂਟਰ ਬਣਿਆ ਹੋਇਆ, ਕੰਟੀਨ ਵੀ ਬਣੀ ਆ ਅੰਦਰ। ਇਹ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ, ਕਿਉਂਕਿ ਹੁਣ ਤਾਂ 5 ਵੱਜ ਗਏ ਨੇ। ਅਤੇ ਵਧੀਆ ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ, ਹੋ ਗਿਆ ਜੀ। ਲਓ ਜੀ ਐਂਟਰੀ ਪਾ ਦਈਏ, ਕਿੱਥੇ ਵੱਧ ਕਿੱਥੇ ਵੱਧ ਛਿਹੱਤਰ 96 76 75 18 ਧੰਨਵਾਦ ਜੀ। ਲਓ ਜੀ ਐਂਟਰੀ ਪਾ ਦਈ, ਗਾਰਡ ਰੂਮ। ਚਲੋ ਸਮਾਰਕ ਵੱਡਾ ਘੱਲੂਘਰ ਪਿੰਡ ਰੋਹੀੜਾ ਜ਼ਿਲ੍ਹਾ ਸੰਗਰੂਰ ਪੰਜਾਬ। ਓਕੇ ਗੁਰਦੁਆਰਾ ਸਾਹਿਬ ਆਪਾਂ ਹੁਣ ਆ ਗਏ ਗੁਰਦੁਆਰਾ ਸਾਹਿਬ, ਜਿਹੜਾ ਕਿ ਨੇੜੇ ਹੀ ਬਣੇ ਆ। ਗੁਰਦੁਆਰਾ ਸ਼ਹੀਦ ਗੰਜ ਵੱਡਾ ਘੱਲੂਘਾਰਾ ਸਾਹਿਬ, ਗੁਰਦੁਆਰਾ ਸ਼ਹੀਦ ਗੰਜ ਦੇ ਨਾਲ ਹੈ, ਸਮਾਰਕ ਦੇ ਬਿਲਕੁਲ ਨਾਲ ਨਾਲ ਹੀ ਹੈ। ਘੁੰਮ ਕੇ ਜਾਣਾ ਪੈਂਦਾ ਪਿੰਡ ਤੋਂ। ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਆਪਣੇ ਯਾਦਗਾਰ ਦੇ ਨਾਲ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼ਹੀਦ ਗੰਜ ਵੱਡਾ ਘੱਲੂਘਾਰਾ, ਕੁੱਪਰਹੀੜਾ ਮਲੇਰਕੋਟਲਾ ਦਾ ਸੰਖੇਪ ਇਤਿਹਾਸ ਹੈ ਜੀ। ਜਿੱਦਾਂ ਕਿ ਸ਼ੁਰੂ ਹੁੰਦਾ, ਇੱਕ ਓਂਕਾਰ ਸਤਿਗੁਰ ਪ੍ਰਸਾਦ, ਦੇਹ ਸ਼ਿਵਾਵਰ ਮੋਹ ਸੁਭ ਕਰਮਨ ਤੇ ਕਬ ਹੋਣਾ ਟਰੋ। ਗੁਰਦੁਆਰਾ ਸ਼ਹੀਦ ਗੰਜ ਵੱਡਾ ਘੱਲੂਘਾਰਾ ਕੁੱਪਰਹੀੜਾ ਮਲੇਰਕੋਟਲਾ ਦਾ ਸੰਖੇਪ ਇਤਿਹਾਸ।
ਜਦੋਂ 1704 ਨੂੰ ਬਾਈ ਧਰ ਦੇ ਹਿੰਦੂ ਪਹਾੜੀ ਰਾਜਿਆਂ ਅਤੇ ਮੁਗਲਾਂ ਦੇ ਝੂਠੀਆਂ ਕਸਮਾਂ ਖਾ ਕੇ ਗੁਰੂ ਮਹਾਰਾਜ ਤੋਂ ਆਨੰਦਗੜ੍ਹ ਦਾ ਕਿਲ੍ਹਾ ਛਡਾਉਣ ਉਪਰੰਤ ਰਾਤ ਵੇਲੇ ਫਿਰ ਉਹਨਾਂ 'ਤੇ ਹੱਲਾ ਕਰ ਦਿੱਤਾ ਸੀ, ਉਦੋਂ ਤੋਂ ਸਿੰਘਾਂ ਅਤੇ ਮੁਗਲਾਂ ਦੇ ਪਿੰਡਾਂ ਦੇ ਮੁਸਲਮਾਨਾਂ ਵਿਚਕਾਰ ਦੁਸ਼ਮਣੀ ਵੱਧਦੀ ਗਈ ਸੀ। 1708 ਵਿੱਚ ਬੰਦਾ ਸਿੰਘ ਬਹਾਦਰ ਵੀ ਦੀ ਸਰਹੰਦ ਫਤਿਹ ਤੋਂ ਬਾਅਦ 1710 ਤੱਕ ਰਾਜਸੀ ਲੜਾਈਆਂ ਉਪਰੰਤ 52 ਸਾਲ ਦਾ ਸਮਾਂ ਸਿੰਘਾਂ ਨੇ ਮੁਗਲਾਂ ਪਾਸੋਂ ਬਹੁਤ ਹੀ ਜ਼ੁਲਮ ਤਸ਼ੱਦਦ ਝੱਲਦਿਆਂ ਹੋਇਆ ਬਤੀਤ ਕੀਤਾ। 1761 ਦਾ ਹਾਲ ਸਾਲ ਪੰਜਾਬ ਵਿੱਚ ਸਿੰਘਾਂ ਲਈ ਬਹੁਤ ਹੀ ਚੜ੍ਹਦੀ ਕਲਾ ਵਾਲਾ ਸੀ। ਜਿਹੜਾ 1761 ਦਾ ਸੀਗਾ ਨਾ, ਕਹਿੰਦੇ ਬਹੁਤ ਵਧੀਆ ਸਾਲ ਸੀ। ਸਿੰਘਾਂ ਨੂੰ ਕਿਸੇ ਵੀ ਅਬਦਾਲੀ ਵਗੈਰਾ ਦੇ ਹਮਲੇ ਦਾ ਖਤਰਾ ਨਹੀਂ ਸੀ। ਅਬਦਾਲੀ ਆਪਣੇ 5ਵੇਂ ਹਮਲੇ ਸਮੇਂ ਪਾਣੀਪਤ ਦੇ ਮੈਦਾਨ ਵਿੱਚ ਮਰਹੱਟਿਆਂ ਦੀਆਂ 20,000 ਇਸਤਰੀਆਂ ਕੈਦ ਕਰਕੇ ਅਤੇ ਲੁੱਟਮਾਰ ਕਰਕੇ ਗਜਨੀ ਨੂੰ ਲੈ ਕੇ ਜਾ ਰਿਹਾ ਸੀ। ਉਦੋਂ ਸਿੰਘਾਂ ਨੇ ਆਪਣਾ ਧਰਮ ਅਤੇ ਫਰਜ਼ ਪਛਾਣਦਿਆਂ ਹੋਇਆ ਉਹਨਾਂ ਨੂੰ ਛਡਵਾ ਲਿਆ ਸੀ। ਅਬਦਾਲੀ ਨੂੰ ਤਿੰਨੇ ਚੁਗਲਾਂ ਰਾਮਾ ਰੰਧਾਵਾ, ਮਹੰਤ ਅਕਾਲਦਾਸ ਹੰਡਾਲੀਆ ਜੰਡਿਆਲੇ ਵਾਲਾ, ਰਾਜਾ ਘਮੰਡ ਅਤੇ ਹੋਰ ਨਵਾਬਾਂ ਚੌਧਰੀਆਂ ਨੇ ਸਿੰਘਾਂ ਬਾਰੇ ਉਕਸਾ ਕੇ ਉਹਨਾਂ 'ਤੇ 6ਵੇਂ ਹਮਲਾ ਕਰਵਾ ਕੇ ਇਹਨਾਂ ਨੂੰ ਖੁਰਾ ਕੁਝ ਮਿਟਾਉਣ ਲਈ ਕਿਹਾ। ਜਦੋਂ ਅਬਦਾਲੀ ਦੇ 6ਵੇਂ ਹਮਲੇ ਬਾਰੇ ਸਿੰਘਾਂ ਨੂੰ ਪਤਾ ਲੱਗਾ ਤਾਂ ਉਹ ਅਬਦਾਲੀਆਂ ਦੇ ਡਰ ਪੱਖੋਂ ਇੱਧਰ ਮਾਲਵੇ ਵੱਲ ਰੋਹੀੜੇ ਦੇ ਥੇ 'ਤੇ ਪੰਜਾਹ 55,000 ਦੀ ਗਿਣਤੀ ਵਿੱਚ ਆਪਣੇ ਵਹੀਰ ਸਮੇਤ ਪਾਣੀ ਦੀ ਢਾਬ 'ਤੇ ਡੇਰਾ ਲਾਈ ਬੈਠੇ ਸਨ। ਅਬਦਾਲੀ ਨੂੰ ਸਿੰਘਾਂ ਬਾਰੇ ਖਬਰ ਮਿਲ ਚੁੱਕੀ ਸੀ। ਇੱਧਰੋਂ ਨਵਾਬ ਜੈਨ ਖਾਂ, ਸਰਹੰਦ ਦੇ ਨਵਾਬ ਮਲੇਰਕੋਟਲਾ ਆਪਣੀ ਸੈਨਾ ਲੈ ਕੇ ਆ ਗਏ ਅਤੇ ਉੱਧਰੋਂ ਅਬਦਾਲੀ ਟਿੱਡੀ ਦਲ ਵਾਂਗ 2-2.5 ਲੱਖ ਸੈਨਾ ਲੈ ਕੇ ਮਾਰੋ ਮਾਰ ਕਰਦਾ ਆ ਗਿਆ। ਸਿੰਘਾਂ ਨੂੰ ਇਸ ਸਥਾਨ 'ਤੇ ਘੇਰਾ ਪੈ ਗਿਆ। ਸਿੰਘਾਂ ਦੇ 50-55,000 ਦੇ ਵਹੀਰ ਸਿੰਘ ਵੱਧ ਗਿਣਤੀ ਛੋਟੇ ਬੱਚਿਆਂ ਦੀ ਸੀ, ਇਸਤਰੀਆਂ ਅਤੇ ਬੁੱਢਿਆਂ ਆਦਿ ਦੀ ਸੀ। ਲੜਨ ਵਾਲੇ ਸਿੰਘਾਂ ਤਾਂ ਗਿਣਤੀ ਵਿੱਚ ਘੱਟ ਹੀ ਸਨ। ਸਿੰਘਾਂ ਨੂੰ ਆਪਣੀ ਮੌਤ ਨਾਲੋਂ ਜ਼ਿਆਦਾ ਫਿਕਰ ਆਪਣੇ ਵਹੀਰ ਨੂੰ ਬਚਾਉਣ ਦਾ ਸੀ। ਇੱਥੇ ਸਿੰਘਾਂ ਦੀਆਂ 12 ਮਿਸਲਾਂ ਦੇ ਜਥੇਦਾਰਾਂ ਨੇ ਆਪਣੀਆਂ ਫੌਜਾਂ ਸਮੇਤ, ਜਿਨ੍ਹਾਂ ਦਾ ਮੁਖੀ ਜਰਨੈਲ ਜੱਸਾ ਸਿੰਘ ਜੀ ਆਹਲੂਵਾਲੀਆ ਨੇ ਲਹੂ ਡੋਲਵੀਂ ਲੜਾਈ ਲੜੀ ਅਤੇ ਸ਼ਹੀਦੀ ਪ੍ਰਾਪਤ ਕੀਤੀ। ਸਿੰਘਾਂ ਨੇ ਕੁਝ ਬਚਾਅ ਪੱਖ ਦੀ ਨੀਅਤ ਨਾਲ ਆਪਣੇ ਵਹੀਰ ਨੂੰ ਵਿਚਕਾਰ ਲੈਂਦਿਆਂ ਹੋਇਆ ਲੜਾਈ ਲੜਦਿਆਂ 2 ਬਰਨਾਲੇ ਵੱਲ ਨੂੰ ਜਾਣ ਦਾ ਨਿਸ਼ਾਨਾ ਬਣਾਇਆ। ਜਾਣੀ ਕਿ ਲੜਦਿਆਂ ਬਰਨਾਲੇ ਵੱਲ ਨੂੰ ਜਾਣ ਦਾ ਨਿਸ਼ਾਨਾ ਬਣਾਇਆ। ਵਹੀਰ ਦੇ ਰਾਖੇ ਭਾਈ ਸ਼ੇਖੂ ਸਿੰਘ, ਸੱਗੂ ਸਿੰਘ, ਭਾਈਕਾ ਬੁੱਢਾ ਸਿੰਘ ਆਦਿਕ ਸਨ ਅਤੇ ਲੜਨ ਵਾਲੇ ਸਿੰਘ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ, ਕਰੋੜਾ ਸਿੰਘ, ਕਰਮਾ ਸਿੰਘ, ਗੁੱਜਰ ਸਿੰਘ, ਨਾਰ ਸਿੰਘ ਅਤੇ ਹਰੀ ਸਿੰਘ ਭੰਗੂ ਆਦਿਕ ਸਨ। ਜੱਸਾ ਸਿੰਘ ਜੀ ਆਹਲੂਵਾਲੀਆ ਦੇ ਸਰੀਰ 'ਤੇ 32 ਅਤੇ ਸ਼ਾਮ ਸਿੰਘ ਜੀ ਦੇ ਸਰੀਰ 'ਤੇ 16 ਫੱਟ ਲੱਗੇ ਹੋਏ ਸਨ। ਜਦੋਂ ਫੌਜਾਂ ਲੜਦੀਆਂ ਹੋਈਆਂ ਗਹੀਲ ਪਿੰਡ ਪਹੁੰਚੀਆਂ ਤਾਂ ਆਬਾਦੀ ਦੇ ਡਰ ਪੱਖੋਂ ਉਹਨਾਂ ਆਪਣੇ ਬੂਹੇ ਬੰਦ ਕਰ ਲਏ ਅਤੇ ਨਿੱਕੇ ਬੱਚੇ, ਇਸਤਰੀਆਂ ਅਤੇ ਬੁੱਢੇ ਆਪਣੀ ਜਾਨ ਬਚਾਉਣ ਖਾਤਰ ਬਾਜਰੇ ਦੇ ਲਾਏ ਹੋਏ ਮਨਾਰਿਆਂ ਵਿੱਚ ਲੁੱਗੇ। ਜ਼ਾਲਮਾਂ ਨੇ ਬਾਜਰੇ ਦੇ ਮਨਾਰਿਆਂ ਨੂੰ ਅੱਗ ਲਗਾ ਦਿੱਤੀ ਅਤੇ ਜਿੱਥੇ ਬਹੁਤ ਗਿਣਤੀ ਵਿੱਚ ਬੱਚੇ, ਇਸਤਰੀਆਂ ਅਤੇ ਬੁੱਢੇ ਅੱਗ ਵਿੱਚ ਝੁਲਸ ਗਏ। ਸ਼ਾਮ ਨੂੰ ਫੌਜਾਂ ਲੜਦੀਆਂ ਹੋਈਆਂ ਕੁਤਵੇ ਪਿੰਡ ਦੀ ਢਾਬ 'ਤੇ ਪਹੁੰਚੀਆਂ। ਇਤਿਹਾਸ ਗਵਾਹ ਹੈ, ਢਾਬ ਦੇ ਇੱਕ ਪਾਸੇ ਮੁਗਲ ਸੈਨਾ ਅਤੇ ਦੂਜੇ ਪਾਸੇ ਸਿੰਘ ਫੌਜਾਂ ਨੇ ਪਾਣੀ ਪੀਤਾ। ਲੜਾਈ ਲੜਦੀ ਹੋਈ ਫੌਜ ਕੁਝ ਬਰਨਾਲੇ ਵੱਲ ਨੂੰ ਅਤੇ ਕੁਝ ਫੌਜ ਹਠੂਰ ਹੁੰਦੀ ਹੋਏ ਹਨੇਰੇ ਦਾ ਫਾਇਦਾ ਤੱਕਦੀ ਹੋਈ ਦੂਰ ਦੂਰ ਪਿੰਡਾਂ ਵਿੱਚ ਖਿਲਰ ਗਈ। ਇਸ ਘੱਲੂਘਾਰੇ ਵਿੱਚ ਤਕਰੀਬਨ 35,000 ਸਿੰਘਾਂ, ਸਿੰਘਣੀਆਂ ਅਤੇ ਭੁਜੰਗੀਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਪਟਿਆਲੇ ਦੇ ਬਾਨੀ ਆਹਲਾ ਸਿੰਘ ਬਾਰੇ ਵੀ ਚੁਗਲਾਂ ਨੇ ਅਬਦਾਲੀ ਨੂੰ ਭੜਕਾਇਆ ਹੋਇਆ ਸੀ ਕਿ ਇਸਨੇ ਰੋਹੀੜੇ ਦੇ ਘੱਲੂਘਾਰੇ ਵਿੱਚ ਤੁਹਾਡੀ ਮਦਦ ਨਹੀਂ ਕੀਤੀ, ਸਗੋਂ ਇਸਨੇ ਸਿੰਘਾਂ ਦੀ ਮਦਦ ਕੀਤੀ ਹੈ। ਸੋ ਅਬਦਾਲੀ ਆਹਲਾ ਸਿੰਘ ਦਾ ਕਿਲ੍ਹਾ ਢਾਹ ਕੇ ਉਸਨੂੰ ਕੈਦ ਕਰਦਾ ਹੋਇਆ ਸਰਹੰਦ ਪਹੁੰਚ ਗਿਆ। ਸਰਹੰਦ ਨੂੰ ਜਾਂਦੇ ਹੋਇਆ ਇਸ ਘੱਲੂਘਾਰੇ ਵਿੱਚੋਂ ਸਿੰਘਾਂ ਦੇ ਸਿਰਾਂ ਦੇ 50 ਗੱਡੇ, ਵਾਹਿਗੁਰੂ, ਸਰਹੰਦ ਨੂੰ ਜਾਂਦਾ ਹੋਇਆ ਇਸ ਘੱਲੂਘਾਰੇ ਵਿੱਚੋਂ ਸਿੰਘਾਂ ਦੇ ਸਿਰਾਂ ਦੇ 50 ਗੱਡੇ ਅਤੇ ਖੂਨ ਦੀਆਂ ਗਾਗਰਾਂ ਭਰ ਕੇ ਲੈ ਗਿਆ।
जिसने सिंघां दे सिरां दे लाहौर शहर दे गेटां उपर मीनारां उसार दिते तां कि देखण वालां नूं इह पता लगे कि अब्दाली ने कोई सिंघ भी जिउंदा नहीं रहण दित्ता। चुगलां ते नवाबां ने अब्दाली नूं इह भी कहा होया सी कि तूं सिंघां नूं इंज खत्म नहीं कर सकदा कि श्री अमृतसर सरोवर विच ऐसी अलौकिक शक्ति है जिसका जल छकन नाल मुर्दे सिंह भी शेर बन जाते हैं, इससे इनान करन नाल जख्मी सिंह चढ़दी कला विच हो जाते हैं। बादशाह सलामत हरिमंदर साहब नूं क्यों ना ढह ढेरी कर दिता जाए तो सरोवर नूं इट्टां वटे आस फट के पूर दिता जाए। अब्दाली ने 15 फरवरी 1762 नूं सरहंद तो जांदे अमृतसर साहब नूं घेरा पा लिया। श्री अमृतसर साहब के सारे गुरु धाम ते मंदर ढह ढेरी कर दिते, दरबार साहब के सरोवर नूं इट्टां ते वटे आले दुआले दे ढा घर ढा के गुआं दे हड्ड आदि सुट के पूर दिता। अकाल तख्त नूं ढह ढेरी कर दिता। चुगलां वल्लों चुगली करके जो सिंह सिंघणियां दे बच्चे आदि नूं अब्दाली नूं फड़ा दिते, उन्हां नूं गुरु दे बाग की खुली जगह विच कतल कर दिता गया सी। जदों दरबार साहब नूं बरूद रख के उड़ाया गया तां गुरु पातशाह की मेहर सदका एक इट अब्दाली के नक् उत्ते आ वजी जो कि घोड़े उपर सरोवर की परिक्रमा विच बैठा सी, जिसका कोई इलाज नहीं हो सकया क्योंकि इट के जख्म ने कैंसर का रूप धारण कर लिया सी। इतों अब्दाली गुरु घर की घोर बेअदबी करके लुट पुट करके लाहौर जा वड़िया। इधर श्री अमृतसर साहब जी घोर बेअदबी दे घल्लूघार दे होए जख्मों उत्ते होर लूण छिड़क दिता। फिर सरदार जस्सा सिंह आलूवाली और चढ़ सिंह आदि सरदारा ने पटियाले मता पास करके 15,000 सिंघां द्वारा सरहंद ते हमला करके जैन खां नूं हरा के उस तों घल्लूघारे का बदला लिया और उस कोलों बहुत ही लुट का समान ते घोड़े हथियार आदि सिंघां दे हथ लगे। हुण सिंघां दा निशाना फौजी शक्ति इकट्ठी करके हथियार आदि खरीद के अब्दाली को रोहिड़े घल्लूघारे का बदला लैण दा अते श्री अमृतसर साहब की दिवाली 17 अक्टूबर 1762 मनाउण दा सी। सिंह श्री अमृतसर पहुँच के गुरु महाराज अगे अरदास करके ढह ढेरी हुई दरबार साहब अते सरोवर विचों इट्टां वटे घोड़ियां की लिद आदि कढ़न की सेवा विच लगे हुए सन। दिवाली वाली रात तक श्री अमृतसर तकरीबन 40,000 सिंह सिंघणियां नूं पहुँच चुके सन। अब्दाली नूं इस गल की सूह मिली मिली तो वह बहुत सारी फौज लैके पुतली घर नेड़े अमृतसर आ पहुँचा। इधर सिंघां सिंघणियां नूं रोहिड़े घल्लूघारे विच होए जानी नुकसान का ते गुरु घर की होई बेअदबी का बहुत ही गुस्सा सी। सो सिंघां ने अमृत वेले गुरु महाराज अगे अरदास करके अब्दाली नूं चारे पासियां तों घेर लिया। ऐसी कट वड होई अब्दाली अपनी सैना मरवा के लाहौर जा वड़िया। अब्दाली तो 9 सिंघां ने 1 साल के अंदर अंदर रोहिड़े घल्लूघारे का बदला ले लिया। अब्दाली ने हुण यह जान लिया कि पंजाब उत्ते सिंघां का कब्जा हो चुका है, हुण इन्हां अगे मेरी कोई पेश नहीं जानी। यह सोचता है लाहौर की सूबेदारी काबली मल हिंदू नूं दे के कावल जा वड़िया। कावल जाण तो पहलां ही रावी दरिया कोल सिंघां ने उस कोलों मार धाड़ करके लुट का समान खोह लिया। इतिहास गवाह है कि जड़ी इट दरबार साहब श्री अमृतसर नूं बरूद नाल उड़ाउण समय उसके नक् ते लगी सी, उस इट दे जख्म दी ताब नाल झलदा होया 2 साल बाद बुरी मौत मार गया। हुण इस स्थान की सेवा संप्रदाय बाबा गुरमुख सिंह जी, बाबा जीवन सिंह जी, बाबा दलीप सिंह जी, बाबा हरी सिंह ते चरण सेवक बाबा जगतार सिंह जी डेरा कार सेवा श्री तरन तरन वालियां दी सरप्रस्ती हेठ बाबा निर्म बाबा कृपाल सिंह जी डेरा कार सेवा भवानीगढ़ वाले 11/8/2001 तो करवा रहे हैं। इस स्थान पर रिहायशी कमरे बने हैं, लंगर अते दरबार साहब की बहुत आलीशान बिल्डिंग बनी हुई है। गुरु का लंगर अटुट चलता है, दरबार साहब की परिक्रमा की सेवा चल रही है। इस सेवा के महान कुंभ विच तन मन धन नाल सेवा करके गुरु घर की खुशियां प्राप्त करो जी। यह है जी, तो इत्थे दा जो अपना एड्रैस है जी, यह स्थान लुधियाणा तो धुरी जाने वाली रेलवे लाइन उपर अहमदगढ़ तो तकरीबन 3 किलोमीटर के फासले पर है। रोहिड़ा बड़ा घल्लूघारा रेलवे स्टेशन पैंदा है।
ਲੁਧਿਆਣੇ ਤੋਂ ਮਲੇਰਕੋਟਲਾ ਰੋਡ ਉੱਪਰ ਰੋਹੀੜਾ ਬੱਸ ਸਟੈਂਡ ਤੋਂ ਉਤਰ ਕੇ 1 ਕਿਲੋਮੀਟਰ ਦੇ ਫਾਸਲੇ ਉੱਪਰ ਪੱਛਮ ਦਿਸ਼ਾ ਵਿੱਚ ਸਥਿਤ ਹੈ। ਇਸ ਸਥਾਨ 'ਤੇ ਜੋ ਸ਼ਰਧਾਲੂ ਸ਼ਰਧਾ ਅਨੁਸਾਰ ਪਹੁੰਚ ਕੇ ਦਰਸ਼ਨ ਕਰਦੇ ਹਨ ਅਤੇ ਤਨ ਮਨ ਧਨ ਨਾਲ ਸੇਵਾ ਕਰਦੇ ਹਨ, ਉਹਨਾਂ ਦੀਆਂ ਸਤਿਗੁਰੂ ਜੀ ਮਨੋਕਾਮਨਾ ਪੂਰੀਆਂ ਕਰਦੇ ਹਨ। ਹੇਠ ਲਿਖੀਆਂ 12 ਮਿਸਲਾਂ ਨੇ ਖਾਲਸਾ ਪੰਥ ਦੀ ਚੜ੍ਹਦੀ ਕਲਾ, ਸਰਬੁਲੰਦੀ ਅਤੇ ਰੋਸ਼ਨ ਭਵਿੱਖ ਲਈ ਅਣਖ ਅਤੇ ਵੀਰਤਾ ਦੇ ਜ਼ੋਰ ਦਿਖਾਏ। ਜਥੇਦਾਰ ਹਰੀ ਸਿੰਘ ਭੰਗੀ ਮਿਸਲ, ਜਥੇਦਾਰ ਜੱਸਾ ਸਿੰਘ ਆਲੂਵਾਲੀ ਮਿਸਲ, ਜਥੇਦਾਰ ਸੰਗਤ ਸਿੰਘ ਨਿਸ਼ਾਨ ਮਿਸਲ, ਜਥੇਦਾਰ ਚੜ੍ਹਤ ਸਿੰਘ ਜੀ ਮਿਸਲ, ਜਥੇਦਾਰ ਜੱਸਾ ਸਿੰਘ ਰਾਮਗੜੀਆ ਮਿਸਲ, ਸਿੰਘ ਪੁਰੀਆ ਮਿਸਲ, ਸ਼ੁਕਰ ਚੱਕੀਆ ਮਿਸਲ, ਘਨੀਆ ਮਿਸਲ, ਸ਼ਹੀਦਾਂ ਮਿਸਲ, ਫੈਜ਼ਲਪੁਰੀਆ, ਸਿੰਘਾਪੁਰੀਆ ਮਿਸਲ, ਫੁਲਕੀਆ ਮਿਸਲ, ਡੱਲੇ ਵਾਲੀ ਮਿਸਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਹਾਨੂੰ ਕਰਾਉਂਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ ਸੱਚੇ ਪਾਤਸ਼ਾਹ।